राम रस पियरे राम रस पियरे जे रस बिसर गे रस तन जो मन
ਅੱਜ ਵੀ ਅੱਜ 10 ਦਿਨ ਹੋ ਗਏ ਨੇ ਯਕੀਨ ਨਹੀਂ ਆਉਂਦਾ ਕਿ ਸਾਰ ਨੇ ਸਾਡੇ ਵਿੱਚ ਨਹੀਂ ਕਿਉਂਕਿ ਆਪਰੇਸ਼ਨ ਤੋਂ ਬਾਅਦ ਬਿਲਕੁਲ ਡਾਕਟਰਾਂ ਦੇ ਕਹਿਣ ਮੁਤਾਬਕ ਠੀਕ ਹੋ ਕੇ ਉਹ ਆਪਣੇ ਘਰ ਵਾਪਸ ਆ ਅਸੀਂ ਸਾਰੇ ਹੀ ਉਹਨਾਂ ਦੀ ਖਬਰ ਲੈ ਕੇ ਘਰੇ ਜਾਂਦੇ ਜਦੋਂ ਗਏ ਸਾਂ ਤਾਂ ਸਾਨੂੰ ਵੀ ਇਹ ਲੱਗਦਾ ਸੀ ਕਿ ਕੋਈ ਇਸ ਤਰ੍ਹਾਂ ਭਾਣਾ ਵੀ ਬੀਤ ਜਾਓ ਬੜਾ ਹੱਸ ਹੱਸ ਕੇ ਗੱਲਾਂ ਕਰਿਆ ਕਰਦੇ ਸਨ ਲੇਕਿਨ ਅਕਾਲ ਪੁਰਖ ਨੂੰ ਕੁਛ ਹੋਰ ਮਨਜ਼ੂਰ ਸੀ ਕਿਤੇ ਕੋਈ ਥੋੜ੍ਹੀ ਬਹੁਤੀ ਕੁਤਾਹੀ ਹੋ ਗਈ ਉਹ ਜਿਹੜਾ ਸੀ ਉਹਨਾਂ ਦਾ ਆਪਰੇਸ਼ਨ ਕਰਾਇਆ ਸੀ ਉਹਦੇ 'ਚ ਫਿਰ ਨੁਕਸ ਪੈ ਗਿਆ ਤਾਂ ਸਾਨੂੰ ਫਿਰ ਡਾਕਟਰ ਦਯਾਨੰਦ ਹੋਸਪਿਟਲ ਜਾਣਾ ਲੇਕਿਨ ਉੱਥੇ ਜਾ ਕੇ ਅਸੀਂ ਬਹੁਤ ਕੋਸ਼ਿਸ਼ ਕੀਤੀ ਜਿੰਨੇ ਵੀ ਇੱਥੇ ਸਾਰੇ ਸਿਆਸੀ ਆਗੂ ਬੈਠੇ ਨੇ ਚਾਹੇ ਉਹ ਸਾਹਿਬ ਦਰਸ਼ਨ ਸਿੰਘ ਬਰਾੜ ਹੋਣ ਚਾਹੇ ਸਾਹਿਬ ਯਸ਼ਿੰਦਰ ਸਿੰਘ ਹੋਣ ਚਾਹੇ ਉਹ ਡਾਕਟਰ ਪਵਨ ਥਾਪਰ ਹੋਣ ਅਤੇ ਚਾਹੇ ਵਿਜੇ ਸਾਥੀ ਜੀ ਹੋਣ ਅਸੀਂ ਸਾਰਿਆਂ ਨੇ ਆਪੋ ਆਪਣੇ ਤੋਂ ਹੀ ਡਾਕਟਰਾਂ ਦੀ ਮਿਹਨਤ ਅਗਲਾ ਕੀਤਾ ਸਾਡੇ ਉਹ ਵੀ ਆ
ਸਟਾਫ ਕੋਲ ਗਏ ਉਹਨਾਂ ਨੇ ਆਉਣਾ ਸੀ ਉਹ ਸਾਡੇ ਪੰਜਾਬ ਦੇ ਸਟਾਫ ਮੇਰੇ ਪੈਂਦੇ ਰਸਨੀ ਜਾਖਰ ਜੀ ਉਹ ਵੀ ਨਹੀਂ ਆ ਸਕੇ ਥੋੜ੍ਹੇ ਦਿਨਾਂ ਬਾਅਦ ਜ਼ਰੂਰ ਆਉਣਗੇ ਇਸ ਪਰਿਵਾਰ ਦੇ ਨਾਲ ਗੁਰਜਨ ਸਿੰਘ ਅਫਸੋਸ ਕਰਕੇ ਜਾਣਗੇ ਕਿਉਂਕਿ ਇਸ ਪਰਿਵਾਰ ਨਾਲ ਪੂਰੀ ਨੇੜਤਾ ਸੀ ਕਿਉਂਕਿ ਉਸ ਪਾਰਟੀ ਦਾ ਇਹ ਥੰਮ ਪਰਿਵਾਰ ਹੀ ਹੈ ਅਤੇ ਜਾਣਾ ਆਪਾਂ ਹਰੇਕ ਨਹੀਂ ਹੈ ਜਿਹੜਾ ਇਨਸਾਨ ਚੰਗੇ ਕੰਮ ਕਰਕੇ ਜਾਂਦਾ ਜੀ ਮੈਂ ਤੁਸੀਂ ਗੱਲਾਂ ਕਰਦੇ ਜੀ ਬੰਸ਼ੇਰ ਦੇ ਜਿਸ ਨਾਲ ਵੀ ਬਹੁਤ ਇਕੱਠ ਹੈ ਇਸ ਵਾਰ ਗੁਰਜਨ ਸਿੰਘ ਜੀ ਤੇਰਾ ਮੈਂ ਧਿਆਨ ਦੀ ਘੜੀ ਹੈ ਤੇਰੇ ਬਾਪ ਨੇ ਲੋਕਾਂ ਨਾਲ ਪਿਆਰ ਵਧਾਇਆ ਤੇਰੇ ਬਾਪ ਨੇ ਲੋਕਾਂ ਨਾਲ ਪਿਆਰ ਛੱਡਿਆ ਅੱਜ ਉਸ ਗੱਲ ਦਾ ਸਬੂਤ ਹੈ ਕਿ ਤੇਰੇ ਬਾਪ ਦੀ ਕੀਤੀ ਖੇਤੀ ਅੱਜ ਤੂੰ ਵੱਢਣੀ ਆ ਕਿਉਂਕਿ ਉਸ ਇਨਸਾਨ ਨੇ ਆਪਣੇ ਇਸ ਇਲਾਕੇ ਵਿੱਚ ਜਿਹਦੇ ਵਿੱਚ ਆਪਣਾ ਪਿਆਰ ਵੰਡਿਆ ਸੀ ਕਿ ਉਹ ਪਿਆਰ ਦਾ ਸਦਕਾ ਹਰੇਕ ਪਾਰਟੀ ਦਾ ਲੀਡਰ ਹਰੇਕ ਪਾਰਟੀ ਦਾ ਵਰਕ ਤੁਹਾਡੇ ਇਸ ਅਫਸੋਸ ਦੀ ਘੜੀ ਵਿੱਚ ਆਇਆ ਜੋ ਕਿ ਬੰਦਾ ਅਫਸੋਸ 'ਚ ਆਉਂਦਾ ਅਤੇ ਅਫਸੋਸ ਕਰ ਦੁੱਖ ਤੂੰ ਧਰ ਜਾਂਦਾ ਇਨਸਾਨ ਸਬੋਧਕ ਨੇ ਮਨਾ ਦਿੰਦਾ ਬਹੁਤ ਜ਼ਿਆਦਾ ਟੈਕ ਹੋ ਗਿਆ ਮੈਂ ਹੀ ਅਰਦਾਸ ਕੀਤੀ ਇੱਥੇ ਪਰ ਜਾਣਾ ਕਰਦਾ ਸੱਚਾ ਪਾਤਸ਼ਾਹ ਸਾਡੇ ਬਹੁਤ ਚੰਗੇ ਇਨਸਾਨ ਨੂੰ ਸਾਡੇ ਦੁਆਗ ਆਦਮੀ ਨੂੰ ਸਾਰਾ ਮੁਖਤਿਆਰ ਸਿੰਘ ਮਾਤਮਾ ਬਖਸ਼ੀ ਸਾਨੂੰ ਸਾਰਿਆਂ ਨੂੰ ਸਾਡੀ ਪਾਰਟੀ ਨੂੰ ਇੱਧਰ ਚੰਨਣ ਦਾ ਬਲ ਬਖਸ਼ੀ ਗੁਰੂ ਮਹਾਰਾਜ ਸਾਹਿਬ ਦਾ ਬਾਗ ਹੈ ਸੰਮਰਸਾ ਲਿਖਿਆ ਮਿਲਕਰ ਕਾਬੂ ਤੇ ਦਿਓ ਸਤਿ ਸ਼੍ਰੀ ਚੰਗੀਆਂ ਗੋਬਿੰਦ ਸਾਹਿਬ ਸਮੇਤ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।